ਸਾਲੇ ਮੇਰੀ ਸੁਣਵਾਈ ਨਹੀਂ ਕਰ ਰਹੇ। ਮੇਰੇ ਅੱਤਿਆਚਾਰ ਹੋਣ ਦੇ ਬਾਵਜੂਦ ਵੀ ਪੁਲਿਸ ਮੇਰੇ ਤੇ ਕੋਈ ਕਦਮ ਨਹੀਂ ਚੁੱਕ ਰਹੀ। ਮੈਂ ਆਪਣੇ ਮਹੱਲੇ ਦੇ ਪ੍ਰਧਾਨਾਂ ਕੋਲ ਗਈ, ਪਰ ਕਰਨਗਿੱਲ ਪ੍ਰਧਾਨ ਕੋਲ, ਮੈਂ ਨਾ ਤੋਂ ਹੱਥ ਜੋੜੇ ਵੀ ਮੈਂ ਨਹੀਂ ਇਕੱਲੀ ਲੇਡੀਸ ਆ, ਮੇਰੀ ਮਦਰ ਹੈ ਨਹੀਂ, ਫਾਦਰ ਮੇਰੇ ਬਿਮਾਰ ਰਹਿੰਦੇ ਆ, ਮੈਂ ਲੋਕਾਂ ਦੇ ਘਰੇ ਕੰਮ ਕਰਦੀ ਹਾਂ, ਮਜਬੂਰ ਹੈ। ਇੱਕ ਬੰਦਾ ਮੈਨੂੰ ਨਜਾਇਜ਼ ਤੌਰ 'ਤੇ ਪਰੇਸ਼ਾਨ ਕਰ ਰਿਹਾ ਅਤੇ ਮੈਨੂੰ ਗਲਤ ਕਰਮ ਗੁਜ਼ਾਰ ਕਰਨ ਦੀ ਕੋਸ਼ਿਸ਼ ਕਰ ਰਿਹਾ। ਉਹਦੇ ਵਿੱਚ ਇਹਨਾਂ ਨੇ ਮੇਰੀ ਸਪੋਰਟ ਕੀਤੀ, ਉਸ ਬੰਦੇ ਨੂੰ ਫੜਿਆ ਅਤੇ ਸਾਨੂੰ ਪੁਲਿਸ ਵਾਲੇ ਮੁਲਾਜ਼ਮਾਂ ਨੇ ਕਿਹਾ ਵੀ ਅਗਰ ਤੁਹਾਡੇ ਨਾਲ ਇੰਨਾ ਅੱਤਿਆਚਾਰ ਹੋ ਰਿਹਾ, ਤੁਸੀਂ ਉਸ ਬੰਦੇ ਨੂੰ ਕਿਸੇ ਵੀ ਮਰਜ਼ੀ ਤਰੀਕੇ ਨਾਲ ਫੜ ਕੇ ਲੈ ਕੇ ਆਓ। ਅਸੀਂ ਇਹਨਾਂ ਦੀ ਮਦਦ ਮੰਗੀ, ਅਸੀਂ ਉਹਨਾਂ ਨੂੰ ਚੌਂਕੀ 'ਚ ਛੱਡ ਕੇ ਲੈ ਕੇ ਗਏ ਤਾਂ ਉਹਨਾਂ ਨੇ ਉਲਟਾ ਇਲਜ਼ਾਮ ਲਗਾਇਆ ਕਿ ਅਸੀਂ ਉਹਨੂੰ ਕਾਫ਼ੀ ਕੁੱਟਮਾਰ ਕੀਤੀ ਹੈ, ਜਦਕਿ ਅਸੀਂ ਉਹਨੂੰ ਕੁੱਟਮਾਰ ਨਹੀਂ ਕੀਤੀ, ਉਹ ਬਾਈਕ ਤੋਂ ਗਿਰਿਆ, ਸੱਟਾਂ 'ਤੇ ਬਾਈਕ ਦੀਆਂ ਲੱਗੀਆਂ ਨੇ। ਤਾਂ ਹੁਣ ਉਹਨਾਂ ਨੇ ਪਰਚਾ ਸਾਡੇ 'ਤੇ ਉਲਟਾ ਇਹਨਾਂ 'ਤੇ ਦਰਜ ਕਰਤਾ ਕਿ ਇਹਨਾਂ ਨੇ ਉਹਨਾਂ ਨੂੰ ਕੁੱਟਮਾਰ ਕੀਤੀ ਆ। ਜਿੱਥੇ ਤੱਕ ਮੇਰੀ ਉਮੀਦ ਆ, ਪੁਲਿਸ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਆ। ਓਕੇ, ਤਾਂ ਤੁਸੀਂ ਹੁਣ ਡਿਪਟੀ ਸਾਹਿਬ ਕੋਲ ਆਏ ਹੋ? ਅਸੀਂ ਡਿਪਟੀ ਸਾਹਿਬ ਕੋਲ ਆਏ ਹਾਂ। ਮੈਂ ਸਿਰਫ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਪਬਲਿਕ ਪਲੇਸ ਦੇ ਬੰਦੇ ਸੀਗੇ, ਆਪਣੇ ਮਹੱਲੇ ਦੇ ਪ੍ਰਧਾਨ ਸੀ, ਜੋ ਇੱਕ ਲੇਡੀ ਦੇ ਅੱਤਿਆਚਾਰ ਲਈ ਖੜ੍ਹੇ ਹੋਏ ਸੀ, ਜੋ ਹਰ ਕਿਸੇ ਦਾ ਇੱਕ ਇਨਸਾਨੀਅਤ ਨਾਲ ਫਰਜ਼ ਬਣਦਾ। ਅੱਜ ਜੇ ਸਾਨੂੰ ਇਹਨਾਂ ਨੂੰ ਨਜਾਇਜ਼ ਤੌਰ 'ਤੇ ਫਸਾਇਆ ਜਾਏ, ਇਹਨਾਂ 'ਤੇ ਪਰਚਾ ਦਰਜ ਕੀਤਾ ਜਾਏਗਾ, ਤਾਂ ਕੋਈ ਵੀ ਲੇਡੀਜ਼ ਨਾਲ ਵਾਰਦਾਤ ਹੁੰਦੀ ਆ, ਕੋਈ ਲੜਕਾ ਪਰੇਸ਼ਾਨ ਕਰਦਾ, ਤਾਂ ਪਬਲਿਕ ਨਹੀਂ ਖੜ੍ਹੀ ਹੋਏਗੀ। ਇਸ ਲਈ ਪੂਰੇ ਪ੍ਰਸ਼ਾਸਨ ਤੋਂ, ਅਫਸਰਾਂ ਤੋਂ ਵੀ ਪੂਰੇ ਤਰੀਕੇ ਨਾਲ ਜਾਣਕਾਰੀ ਦਿੱਤੀ ਜਾਵੇ ਕਿ ਇਹ ਬੰਦਾ ਕਿਸ ਤਰੀਕੇ ਦਾ, ਇਹਦੇ ਰਿਲੇਸ਼ਨ ਕਿਹੋ ਜਿਹੇ ਨੇ, ਅਤੇ ਪਹਿਲਾਂ ਪਰਚੇ ਚੱਲ ਰਹੇ ਨੇ, ਇਹਨੇ ਪਹਿਲਾਂ ਵੀ ਇੱਕ ਲੇਡੀਜ਼ ਨਾਲ ਕੀਤਾ, ਅਤੇ ਹੁਣ ਉਸ ਹਿਸਾਬ ਨਾਲ ਪੂਰੀ ਕਾਰਵਾਈ ਕਰਕੇ ਇਸ ਬੇਕਸੂਰ ਲੋਕਾਂ ਨੂੰ ਅਤੇ ਮੈਨੂੰ ਇਸ ਗਲਤ ਬੰਦੇ ਤੋਂ ਖਹਿੜਾ ਛੁਡਵਾਇਆ ਜਾਵੇ। ਬਡੂੰਗਰ ਕੋਈ ਲੜਾਈ ਝਗੜਾ ਹੋ ਰਿਹਾ ਮੁੰਡਿਆਂ ਦਾ, ਅਸੀਂ ਪੁਲਿਸ ਪਾਰਟੀ ਦੇ ਬਡੂੰਗਰ ਗਏ ਸੀ, ਸਾਨੂੰ ਉੱਥੇ ਕੋਈ ਬੰਦਾ ਮਿਲਿਆ ਨਹੀਂ ਸੀ। ਜਦੋਂ ਅਸੀਂ ਵਾਪਸ ਚੌਂਕੀ ਆਏ ਤਾਂ ਕਰਨ, ਇਹ ਕਰਨ ਦੇ ਨਾਲ ਸੀਗੇ ਸੱਤ ਅੱਠ ਬੰਦੇ, ਰੋਗਨ, ਵਿੱਕੀ, ਵੰਦਨਾ, ਵਿਜੇ, ਕਾਲੂ ਅਤੇ ਇੱਕ ਗੋਲੂ ਨਾਮ ਦੇ ਲੜਕੇ ਸੀਗੇ। ਇਹ ਇੱਕ ਕਪਲ ਨਾਮ ਦਾ ਲੜਕਾ ਸੀਗਾ, ਕਪਲ ਸਨਮ ਛੋਟੇ ਲਾਲ, ਵਾਸੀ ਕਲਰ ਕਲੋਨੀ ਪਟਿਆਲਾ। ਉਹਦੀ ਕੁੱਟਮਾਰ ਕਰਕੇ ਚੌਕੀ ਲਿਆਏ ਸੀ, ਜਿਹਨੂੰ ਅਸੀਂ ਨੇ ਮੌਕੇ ਦੇ ਜਾਤ ਨੂੰ ਦੇਖਦੇ ਹੋਏ, ਸੱਟਾਂ ਜ਼ਿਆਦਾ ਹੋਣ ਕਰਕੇ ਰਜਿੰਦਰ ਇਲਾਜ ਲਈ ਰਜਿੰਦਰਾ ਹਸਪਤਾਲ ਦਾਖਲ ਕਰਵਾਇਆ ਸੀ। ਉਸ ਤੋਂ ਬਾਅਦ ਦੂਸਰੇ ਦਿਨ ਰਜਿੰਦਰਾ ਹਸਪਤਾਲ ਤੋਂ ਸਾਡੇ ਕੋਲ ਮੈਸੇਜ ਆਇਆ ਸੀ, ਫਿਰ ਅਸੀਂ ਉਹਦਾ ਬਿਆਨ ਦਰਜ ਕੀਤਾ। ਬਿਆਨ ਦਰਜ ਕਰਕੇ ਜੋ ਡਾਕਟਰ ਸਾਹਿਬ ਦੀ MLR ਦੇ ਮੁਤਾਬਕ ਜਿੰਨੀਆਂ ਉਹਦੇ ਸੱਟਾਂ ਲੱਗੀਆਂ ਸੀ, ਉਹਦੇ ਮੁਤਾਬਕ ਇਹਨਾਂ ਦੇ ਖਿਲਾਫ਼, ਸਾਰੇ ਵਿਅਕਤੀਆਂ ਦੇ ਖਿਲਾਫ਼ ਉਸਨੇ ਮੁਕੱਦਮਾ ਦਰਜ ਕੀਤਾ, ਅਤੇ ਹਜੇ ਇਹਨਾਂ ਦੀ ਗ੍ਰਿਫਤਾਰੀ ਬਾਕੀ ਹੈ, ਜਿਹੜੇ ਘਰੋਂ ਅਜੇ ਭੱਜੇ ਹੋਏ ਨੇ। ਸਰ, ਇਹਨਾਂ ਦਾ ਕਹਿਣਾ ਵੀ ਕੋਈ ਲੜਕੀ ਆ ਉੱਥੇ ਬਡੂੰਗਰ ਦੇ ਵਿੱਚ, ਜਿਹਦੇ ਵੱਲੋਂ ਵਾਰ ਵਾਰ ਉਰੇ ਕੰਪਲੇਂਟ ਦਿੱਤੀ ਗਈ ਵੀ ਕੋਈ ਲੜਕਾ ਉਹਨੂੰ ਤੰਗ ਕਰ ਰਿਹਾ, ਪਰ ਪੁਲਿਸ ਨੇ ਉਹਨਾਂ ਨੂੰ ਕੋਈ ਕਾਰਵਾਈ ਨਹੀਂ ਕੀਤੀ, ਜਿਹਦੇ ਚੱਲਦੇ ਇਹ ਮਤਲਬ ਹੱਥੋਂ ਪਾਈ ਹੋਈ ਹੈ ਜੀ। ਦੇਖੋ, ਉਹਦੇ ਨਾਲ ਕੋਈ ਇਹਨਾਂ ਦੇ ਸੰਬੰਧ ਹੋਣਗੇ ਪਹਿਲਾਂ, ਉਹਦੇ ਬਾਰੇ ਆਪਾਂ ਨੂੰ ਪਤਾ ਨਹੀਂ। ਕੋਈ ਸਾਡੇ ਕਿਸੇ ਹੋਰ ਮੁਲਾਜ਼ਮ ਕੋਲ ਕੰਪਲੇਂਟ ਹੋਵੇ ਤਾਂ ਮੈਨੂੰ ਪਤਾ ਨਹੀਂ, ਮੇਰੇ ਕੋਲ ਇਹਨਾਂ ਦੇ ਮੁਤਾਬਕ ਕੋਈ। ਅੱਜ ਉਹ ਡਿਪਟੀ ਸਾਹਿਬ ਕੋਲ ਪੇਸ਼ ਹੋਏ ਨੇ, ਉਹਨਾਂ ਨੇ ਕਿਹਾ ਵੀ ਸਾਡੇ 'ਤੇ ਜਿਹੜਾ ਝੂਠਾ ਜਿਹੜਾ ਮੁਕੱਦਮਾ ਜਿਹੜਾ ਦਰਜ ਕੀਤਾ ਗਿਆ ਵੀ ਕੋਈ ਜਾਂਚ ਪੜਤਾਲ ਨਹੀਂ ਇਹਦੀ ਹੋਈ ਹੈਗੀ ਉਹਦੀ। ਦੇਖੋ ਜੀ, ਇਹ ਸਾਰੇ ਬੰਦੇ ਆਪ ਹੀ ਕੁੱਟਮਾਰ ਕਰਕੇ ਬੰਦੇ ਨੂੰ ਇੱਥੇ ਲੈ ਕੇ ਆਏ ਸੀ, ਅਤੇ ਇਹਨਾਂ ਦੇ ਮੁਤਾਬਕ ਉਹਨਾਂ ਨੇ ਬਿਆਨ, ਜੋ ਬਿਆਨ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਦੇ ਇਹਨਾਂ ਨੇ ਨਾਮ ਲਿਖਾਏ ਨੇ ਉਹਨਾਂ ਦੇ ਖਿਲਾਫ਼ ਅਸੀਂ ਜਿਹੜਾ ਲੜਕੀ ਵੀ ਨਾਲ ਸੀ ਉਹ ਕਹਿੰਦੀ ਹੈ ਵੀ ਮੇਰੇ 'ਤੇ ਜਿਹੜਾ ਲੜਕਾ ਮੈਨੂੰ ਤੰਗ ਕਰ ਰਿਹਾ ਵੀ ਮੈਂ ਵਾਰ ਵਾਰ ਉਹਦੀ ਸ਼ਿਕਾਇਤ ਦੇ ਰਿਹਾ, ਉਹਦੀ ਇੱਕ ਕਰਕੇ ਹੀ ਮਤਲਬ ਕਰਨ ਹੋਰਾਂ ਨੂੰ ਜਿਹੜਾ ਵਿੱਚ ਲਿਆਂਦਾ ਗਿਆ ਜੀ ਇਹ ਕੇਸ ਦੇ। ਨਹੀਂ, ਉਹ ਤਾਂ ਲੜਾਈ ਝਗੜਾ, ਇਹਨਾਂ ਨੇ ਕੁੱਟਮਾਰ ਕੀਤੀ ਹੈ ਕਰਨ ਉਹਨਾਂ ਨੇ। ਓਕੇ, ਜੇ ਕੋਈ ਉਹਦਾ ਲੜਕੀ ਦਾ ਕੋਈ ਮੈਟਰ ਆ, ਉਹਦੀ ਪੜਤਾਲ ਕਰ ਲਾਂਗੇ, ਪੜਤਾਲ ਕਰਕੇ ਜੋ ਬਣਦੀ ਕਾਰਵਾਈ ਉਹਦੇ 'ਤੇ ਕਰ ਦੇਵੇ। ਠੀਕ ਹੈ, ਜੋ ਵੀ ਕਾਨੂੰਨ ਮੁਤਾਬਕ ਬਣਦੀ ਉਹ ਕਾਰਵਾਈ ਉਹਦੇ ਕੀਤੀ ਜਾਵੇਗੀ। ਠੀਕ ਹੈ ਜੀ, ਬਸ।